ਸਵੇਰੇ ਮੈਨੂੰ ਐਮਰਜੈਂਸੀ ਸਟਾਫ ਸਾਰਾ ਰਿਕਮੈਂਡੇਸ਼ਨ ਲੈ ਕੇ ਆਇਆ ਸੀ। ਉਹਨਾਂ ਦੇ ਦੱਸਣ ਦੇ ਮੁਤਾਬਕ ਰਾਤ ਨੂੰ ਕੋਈ ਮਰੀਜ਼ ਐਮਰਜੈਂਸੀ ਦੇ ਵਿੱਚ ਆਇਆ ਹੋਣਾ, ਅਤੇ ਉਹਨਾਂ ਨੇ ਜਿਹੜਾ ਸਟਾਫ ਡਿਊਟੀ 'ਤੇ ਅਵੇਲੇਬਲ ਸੀ ਉਹਦੇ ਨਾਲ ਕੁਛ ਜਿਹੜਾ ਬਿਹੇਵੀਅਰ ਹੈ ਉਹਦੇ ਬਾਰੇ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਉਹਨੇ ਮਿਸਬਿਹੇਵ ਕੀਤਾ, ਉਹਨੇ ਹੱਥੋਂ ਪਾਈ ਕਰਨ ਦੀ ਵੀ ਕੋਸ਼ਿਸ਼ ਕੀਤੀ। ਅਤੇ ਜਦੋਂ ਸਟਾਫ ਨੇ ਚੌਂਕੀ ਨੂੰ ਵਾਲੇ ਨੂੰ ਦੱਸਿਆ ਤਾਂ ਚੌਂਕੀ ਵਾਲੇ ਨੇ ਵੀ ਉਹਦੀ ਕੋਈ ਮਦਦ ਨਹੀਂ ਕੀਤੀ, ਇਹ ਉਹਨਾਂ ਦੀ ਕੰਪਲੇਂਟ ਹੈ। ਜਿਹੜਾ ਪੁਲਿਸ ਵਾਲਾ ਰਾਤ ਡਿਊਟੀ 'ਤੇ ਸੀ ਉਹ ਤਾਂ ਇਹ ਵੀ ਲੱਗਦਾ ਵੀ ਸ਼ਾਇਦ ਉਹਨੇ ਸ਼ਰਾਬ ਪੀਤੀ ਜਾਪਦੀ ਸੀ, ਇਹ ਵੀ ਉਹਨਾਂ ਨੇ ਕਹਿਣ ਦੇ ਮੁਤਾਬਕ ਦੱਸਿਆ ਗਿਆ। ਇਹਦੇ ਬਾਰੇ ਉਹਨੇ ਰਿਟਰਨ ਜਿਹੜੀ ਹੈ ਇੱਕ ਐਪਲੀਕੇਸ਼ਨ ਦਿੱਤੀ ਹੈ ਜਿਹੜੀ ਕਿ ਚੌਂਕੀ ਇੰਚਾਰਜ ਨੂੰ ਮਾਰ ਕਰ ਦਿੱਤੀ ਗਈ ਹੈ, ਨਾਲ ਹੀ ਚੌਂਕੀ ਇੰਚਾਰਜ ਨੂੰ ਅਤੇ ਜਿਹੜੇ ਪੁਲਿਸ ਦੇ ਹਾਇਰ ਅਫੀਸ਼ਲਸ ਹੈ ਉਹਨਾਂ ਨੂੰ ਵੀ ਟੈਲੀਫੋਨਿਕਲੀ ਇਸ ਘਟਨਾ ਬਾਰੇ ਦੱਸਿਆ ਗਿਆ ਕਿ ਇਹਦੀ ਤਫਤੀਸ਼ ਕੀਤੀ ਜਾਵੇ ਅਤੇ ਜਿਹੜੀ ਵੀ ਬਣਦੀ ਕਾਰਵਾਈ ਹੈ ਉਹਨਾਂ 'ਤੇ ਕੀਤੀ ਜਾ ਸਕੇ, ਤਾਂ ਜੋ ਭਵਿੱਖ ਦੇ ਵਿੱਚ ਵੀ ਅਸੀਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਕੋਈ ਵਿਘਨ ਨਾ ਪਵੇ ਅਤੇ ਅਸੀਂ ਮਰੀਜ਼ਾਂ ਨੂੰ ਉਹਨਾਂ ਦੀਆਂ ਬਣਦੀਆਂ ਸਿਹਤ ਸਹੂਲਤਾਂ ਚੰਗੀ ਤਰ੍ਹਾਂ ਇੱਕ ਵਧੀਆ ਮਾਹੌਲ ਦੇ ਵਿੱਚ ਦਿੱਤੀਆਂ ਜਾ ਸਕਣ। ਜਿਹੜਾ ਵੀ ਬੰਦਾ ਉਹ ਤਾਂ ਐਕਸ਼ਨ ਜੋ ਵੀ ਆਏ ਪਰ ਰੂਲ ਕਾਨੂੰਨ ਦੇ ਮੁਤਾਬਕ ਜੋ ਵੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਜਾਂ ਔਨ ਡਿਊਟੀ ਸਟਾਫ ਦੇ ਨਾਲ ਮਿਸਬਿਹੇਵ ਕਰਨਾ, ਇਹਦੇ ਬਾਰੇ ਜਿਹੜੀ ਵੀ ਧਾਰਾਵਾਂ ਦੇ ਵਿੱਚ ਕੋਈ ਸਜ਼ਾ ਬਣਦੀ ਹੈ ਉਹਦੇ ਉਸ ਮੁਤਾਬਕ ਕਰਦੇ। ਦੇਖੋ ਬਹੁਤ ਜ਼ਿਆਦਾ ਡਿਟੇਲ 'ਚ ਤਾਂ ਮੈਨੂੰ ਨਹੀਂ ਪਤਾ, ਪਰ ਇੱਕ ਬੰਦਾ ਜਿਹਦੀ ਕੰਪਲੇਂਟ ਮੇਨਲੀ ਕੀਤੀ ਹੈ ਵੀ ਜਿਹੜਾ ਮੇਨ ਪੇਸ਼ੈਂਟ ਸੀਗਾ ਉਸਨੇ ਹੀ ਬਦਤਮੀਜ਼ੀ ਕੀਤੀ ਜਿਹਦੀ ਹੈ ਐਲੀਗੇਸ਼ਨ ਲਗਾਈ ਗਈ ਹੈ। ਅਤੇ ਪਰ ਪੁਲਿਸ ਵਾਲਿਆਂ 'ਤੇ ਵੀ ਚੌਂਕੀ ਚਾਰਜ ਨੇ ਉਹਦੀ ਕੋਈ ਹੈਲਪ ਨਹੀਂ ਕੀਤੀ। ਪੀ ਸੀ ਆਰ 'ਤੇ ਵੀ ਕੰਪਲੇਂਟ ਕੀਤੀ ਗਈ, ਪੀ ਸੀ ਆਰ ਵਾਲੇ ਆ ਗਏ ਸੀ, ਉਹਨਾਂ ਨੇ ਉਹਦੇ ਪਿੱਛਾ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਬੰਦੇ ਬਾਹਰੋਂ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਜੋ ਦੱਸਿਆ ਗਿਆ ਵੀ ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਬੰਦੇ ਉੱਥੋਂ ਚਲੇ ਗਏ। ਕਹਿਣ ਦੇ ਮੁਤਾਬਕ ਉਹਨਾਂ ਨੇ ਮਰੀਜ਼ ਨੂੰ ਇਹੀ ਕਿਹਾ ਕਿ ਅਸੀਂ ਪੁਲਿਸ ਦੇ ਵਿੱਚ ਕੰਮ ਕਰਦੇ ਹਾਂ ਅਤੇ ਆਈ ਕਾਰਡ ਜਿਹੜਾ ਦਿਖਾਇਆ ਸੀ ਉਹ 'ਤੇ ਵੀ ਉੱਥੇ ਪੁਲਿਸ ਵਿਭਾਗ ਦਾ ਨਾਮ ਲਿਖਿਆ ਹੋਇਆ ਸੀ, ਪਰ ਹਾਇਰ ਅਫੀਸ਼ੀਅਲ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਜਿਹੜਾ ਵੀ ਬੰਦੇ ਨੇ ਕੀਤੀ ਸੀ ਉਹਦੇ ਅਗੇਂਸਟ ਜਿਹੜੀ ਹੈ ਉਹ ਬਣਦੀ ਕਾਰਵਾਈ ਕੀਤੀ। ਉਹ ਪਤਾ ਲੱਗਿਆ ਸੀ ਵੀ ਰਾਤ ਇਹਨਾਂ ਨੇ ਕੋਈ ਝਗੜਾ ਕੀਤਾ ਬਾਹਰੋਂ ਕਿਸੇ ਪੇਸ਼ੈਂਟ 'ਤੇ ਵੀ ਉਹ ਬਾਰਸਾ ਨੇ, ਅਤੇ ਉਸ ਸੰਬੰਧੀ ਅਜੇ ਲਿਖਤੀ ਕੋਈ ਸਾਨੂੰ ਸ਼ਿਕਾਇਤ ਨਹੀਂ ਦਿੱਤੀ। ਜੋ ਲਿਖਤੀ ਸ਼ਿਕਾਇਤ ਦਿੱਤੀ ਗਈ ਜੋ ਕੋਈ ਕਾਰਵਾਈ ਕਾਨੂੰਨ ਅਨੁਸਾਰ ਉਹ ਕੀਤੀ ਜਾਊਗੀ। ਉਹ ਹਜੇ ਲਿਖਤੀ ਨਹੀਂ ਸਾਨੂੰ ਸ਼ਿਕਾਇਤ ਦਿੱਤੀ ਕੋਈ, ਜਦੋਂ ਲਿਖਤ ਸ਼ਿਕਾਇਤ ਅਸੀਂ ਲੈ ਕੇ ਅਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਹੁੰਦੀ ਕੀਤੀ ਜਾਊਗੀ। ਨਹੀਂ ਮੇਰੇ ਨਾਲ ਤਾਂ ਨਹੀਂ, ਉਹਨਾਂ ਨਾਲ ਕੋਈ ਉਹ ਫੋਨ ਕੀਤਾ, ਉਹ ਡਿਊਟੀ ਅਫਸਰ ਇੱਥੇ ਸੀਗੇ ਸਾਡੇ,